शूटर फिल्म दे प्रोड्यूसर केवी ढिल्लो ते वर्धमान कंपनी दे मालिक अनिल जैन ते जतिन जैन ते एफआईआर दर्ज हो गई है। की है पूरा मामला उस दे लई देखदे हां ए वीडियो। गीत एमपी3 दे मालिक या कहिए शूटर फिल्म दे मालिक फिल्म दे करता धर्ता केवी ढिल्लो एक बार फिर विवादां दे घेरे विच आ खड़े हुए हन। 2 साल पहला भी केवी ढिल्लो ते इस फिल्म दे लई एफआईआर दर्ज हो गई सी ते ए फिल्म नु बैन कर दिता गया सी। 2 साल दी उडीक तो बाद हुन ए फिल्म 14 जनवरी 2022 नु रिलीज होण जा रही है। इस फिल्म दा ट्रेलर ते गीत रिलीज हो चुके हन। इस फिल्म दा एक गीत है शूट दा ऑर्डर, उस दे लई रिलीज तो पहला ही एक बार फिर केवी ढिल्लो ते एफआईआर दर्ज हो गई है। इस दे नाल ही वर्धमान कंपनी दे मालिक अनिल जैन ते जतिन जैन ते भी एफआईआर दर्ज हो गई है। इस दी जानकारी सिमरन गोराया जो कि मिस्टर वाओ कंपनी तो ने एक वीडियो राही उन्होंने ए जानकारी दीती। आओ वीडियो देखदे हां। सत श्री अकाल जी, मैं सिमरन गोराया मिस्टर वाओ म्यूजिक तो। मैं तुहानू सब नूं दसना चाहुंदा हां जी, जिहड़ी फिल्म 14 जनवरी 2022 नूं रिलीज हो रही है शूटर, उस दे मालिक केवी ढिल्लो गीत एमपी3 कंपनी तो उन्हां उत्ते पर्चा दर्ज हो चुकी है जी, एफआईआर रजिस्टर हो चुकी है। ते नाल ही अनिल जैन ते जतिन जैन जिहड़े कि वर्धमान म्यूजिक कंपनी तो ने ਉਹਨਾਂ ਉੱਤੇ ਵੀ ਐਫਆਈਆਰ ਰਜਿਸਟਰ ਹੋ ਚੁੱਕੀ ਹੈ, ਕਿਉਂਕਿ ਇਹਨਾਂ ਸਭ ਨੇ ਰਲ ਕੇ ਆਪਣੀ ਟੀਮਸ ਦੇ ਨਾਲ ਮੇਰੇ ਗੀਤ ਸ਼ੂਟ ਦਾ ਆਰਡਰ ਨੂੰ ਮਿਸਯੂਜ਼ ਕੀਤਾ ਤੇ ਮੇਰੇ ਅਧਿਕਾਰ ਲਏ ਬਿਨਾਂ, ਮੇਰੀ ਪਰਮਿਸ਼ਨ ਤੋਂ ਬਿਨਾਂ ਮੇਰੇ ਹੀ ਗੀਤ ਵਿੱਚੋਂ ਮੈਨੂੰ ਕੱਢ ਕੇ ਤੇ ਜਸ ਮਾਨਕ ਤੋਂ ਗੀਤ ਗਵਾ ਲਿਆ ਤੇ ਫਿਲਮ ਦੇ ਵਿੱਚ ਪਾ ਦਿੱਤਾ, ਜਿਹਦਾ ਕਿ ਮੈਂ ਕਿਸੇ ਨੂੰ ਕੋਈ ਅਧਿਕਾਰ ਨਹੀਂ ਦਿੱਤਾ। ਸੋ ਮੈਂ 2 ਸਾਲ ਬਹੁਤ ਪਰੇਸ਼ਾਨ ਹੋਇਆ ਜੀ, ਮੈਂ DGP ਸਾਹਿਬ ਦੇ ਕੰਪਲੇਂਟ ਕੀਤੀ ਸੀ। ਸੋ ਇਹਨਾਂ ਨੇ ਮੈਨੂੰ ਬਹੁਤ ਹਰਾਸ ਕੀਤਾ ਜੀ, ਦੋਵਾਂ ਕੰਪਨੀਆਂ ਨੇ, ਤੇ ਜਿਹੜੇ ਵੀ ਬੰਦੇ ਇਸ ਫਿਲਮ ਦੇ ਨਾਲ ਜੁੜੇ ਹੋਏ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਦਾ ਸਾਥ ਨਾ ਦਿਓ, ਕਿਉਂਕਿ ਜਿਹੜੀ ਵੀ ਬਣਦੀ ਕਾਰਵਾਈ ਹੋਊਗੀ ਉਹ ਮੈਂ ਕਰੂੰਗਾ ਜੀ। ਤੇ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਹਾਂ ਕਿ ਜਿਨ੍ਹਾਂ ਤੇ FIR ਰਜਿਸਟਰ ਹੋਈ ਹੈ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਅੱਗੇ ਤੋਂ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਸਿੰਗਰ ਨਾਲ, ਕਿਸੇ ਵੀ ਮਿਊਜ਼ਿਕ ਡਾਇਰੈਕਟਰ ਨਾਲ, ਕਿਸੇ ਵੀ ਆਰਟਿਸਟ ਨਾਲ ਕੋਈ ਵੀ ਧੱਕਾ ਨਾ ਹੋ ਸਕੇ, ਕਿਸੇ ਦਾ ਵੀ ਕੋਈ ਹੱਕ ਨਾ ਮਰੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇਸ ਦੇ ਨਾਲ ਹੀ ਸਾਡੀ ਟੀਮ ਵੱਲੋਂ ਵਰਧਮਾਨ ਕੰਪਨੀ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਟ ਉਹਨਾਂ ਦੇ ਫੋਨ ਬੰਦ ਹੋਣ ਕਾਰਨ ਗੱਲਬਾਤ ਨਹੀਂ ਹੋ ਸਕੀ। ਜਿੱਦਾਂ ਹੀ ਉਹਨਾਂ ਦੇ ਨਾਲ ਗੱਲਬਾਤ ਹੋਏਗੀ ਉਹ ਪੱਖ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ, ਇਸ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸਣਾ। ਇਸੇ ਤਰ੍ਹਾਂ ਮਿਲਦੇ ਰਹਾਂਗੇ ਨਵੀਆਂ-ਨਵੀਆਂ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।